सारे अफसरां दी हंगामी मीटिंग बुलाई ते मैं उन्हां तों पुछिया कि पुराने तरीके किहड़े ने जिहड़े मुआवजा देण दे, ओह मैं देखे असीं ओह सारे बदल जिहड़े पुराने तरीके मुताबक वध तों वध नुकसान का 12,000 रुपये दिता जांदा सी, 75% तों 100% तक का 12,000 रुपया दिता नहीं जांदा सी, ऐलान किया जाता। कई बार तो जख्मों पर नमक छिड़किया जाता है, 53-53 रुपये का चैक दिया जाता है, 111 रुपये का चैक दिया जाता है, 124 रुपये का चैक दिया जाता। जिन्ना भी फसलों का नुकसान होया उस 15,000 रुपया एक एकड़ का, यानी कि 25% असं वादा कर। तो जिहड़ा पहला 26 तों 33 हुंदा सी उहनूं असीं 20% तों 33 करता था कि जे किसी का एक एकड़ चो एक बिघा भी फसल का नुकसान हो गया तो उन्हों भी मुआवजा मिलना। नहीं और गुरदौरी एक हफ्ते के बीच करनी है, स्पैशल गिरदावरी के हुक्म दिते ने, वो गुरदौरी जिहड़ी है कोई पटवारी जां कोई SDM जां तहसीलदार जां कोई होर अफसर गुरदौरी करन जो जाऊगा वो किसी खास बंदे दे घर च बह के गुरदौरी नहीं कर सकता। कुछ दिन बाद असी पैसे जिहड़े ने वो खाते दे पा, घर के नुकसान होए ने उन्होंने पैसे देवे घर पा के देवे। बहुत भारी बेमौसमी बरसात हुई, गड़ेमारी हुई, तेज हवावां ते वाब रोले चले, खड़िया हुई फसलों का नुकसान हो गया, खास तौर पर कणकों का बहुत ज़्यादा भारी नुकसान हो गया, लोगों के घर छत्तां भी ढह गई, पशुओं का भी नुकसान हो गया, हरे चारे का नुकसान हो गया। आप जाके देख के आया निहाल सिंह वाला दे पिंडां च, मैं मुक्तसर के डब वाली ढाब ते आले दुआले पिंडां दे किसानां नूं मिल के आया, आप खेतों के जाके देख के आया कि बहुत ज़्यादा नुकसान। तो कुदरती आफतों का जिहड़ा प्रबंधन हुंदा उहदे विच बहुत सारा पैसा हुंदा सरकारां कोल, सो फंडां की कोई कमी। पंजाब सरकार वल्लों मीह कारण नुकसानियां गईयां फसलां दा मुआवजा देण दा भरोसा दिता गया। सूबे दे मुख्यमंत्री भगवंत सिंह मान दा कहना है कि सूबे च कई थावां ते फसलां दा भारी नुकसान होया है, किसानां नूं मुआवजा दिता जाएगा, अधिकारियों नाल मीटिंग करके मुआवजा देण दे पुराने तरीकों च बदलाव भी किया गया है, हुण किसानां नूं 25% वध मुआवजा मिलेगा। भगवंत मान साथियो, सियाणे कहिंदे आ कुदरत अगे किसे दा जोर नहीं चलदा, पिछले दिन ही पंजाब दे विच बहुत भारी बेमौसमी बरसात हुई, गड़ेमारी हुई, तेज़ हवावां ते वाब रोले चले, उहदे नाल खड़ियां हुई फसलों का नुकसान हो गया, खास तौर पर कणकों का बहुत ज़्यादा भारी नुकसान हो गया, लोगों के घर छत्तां भी ढह गई, पशुओं का भी नुकसान हो गया, हरे चारे का नुकसान हो गया। मैं आप जाके देख के आया निहाल सिंह वाला दे पिंडां च, पत्तो हीरा सिंह खाई, मैं किसानों मिल के आया, मजदूरों मिल के आया, मैं मुक्तसर के डब वाली ढाब ते आले दुआले पिंडों के किसानों मिल के आया, आप खेतों के जाके देख के आया कि बहुत ज़्यादा नुकसान होया। उस तो बाद भाई रूपा सेलबरा गुमटी भगता भाई का इलाका उत्थे भी जाके आया, इस तो बिना पसियाणा जाला ये पटियाले का इलाका है, सो जिथे जिथे मैं गया मैं आप देखिया अखी कि बहुत भारी नुकसान होया, खास तौर पर कणकों का, पक्या जिहड़ियां कणकां ने वो बिल्कुल बिछ गई डिग पई। मैं लोगों नाल गलबात की तो लोगों ने बिल्कुल ये सामने सानू दिखाता कि आ देख लो जी साडा हाल हो गया। सो कुदरती आफतों का जिहड़ा प्रबंधन हुंदा उहदे विच बहुत सारा पैसा हुंदा सरकारां कोल, सो फंडां की कोई कमी नहीं हुंदी। मैं अपने सारे अफसरां की हंगामी मीटिंग बुलाई तो मैं उन्हां तों पुछिया कि पुराने तरीके किहड़े ने जिहड़े मुआवजा देण दे, वो मैं देखे असीं वो सारे बदलते। सब तो पहला तो जिहड़े पुराने तरीके मुताबक वध तो वध नुकसान का 12,000 रुपये दिता जाता सी, 75% तो 100% तक का 12,000 रुपया दिता नहीं जाता सी, ऐलान किया जाता सी, मिलता नहीं सी। कई बार तो जख्मों पर नमक छिड़किया जाता सी, 53-53 रुपये के चैक भी आ जाते, 111 रुपये का चैक भी आ जाता सी, 124 रुपये का चैक भी आ जाता सी, वो भी पता नहीं किन्ने चिर बाद धक्के खा के।
ਸੋ ਅਸੀਂ ਐਲਾਨ ਕੀਤਾ 75% ਤੋਂ 100% ਦੇ ਵਿੱਚ ਜਿੰਨਾ ਵੀ ਫਸਲਾਂ ਦਾ ਨੁਕਸਾਨ ਹੋਇਆ ਉਹ 'ਚ 15,000 ਰੁਪਈਆ ਇੱਕ ਏਕੜ ਦਾ, ਯਾਨੀ ਕਿ 25% ਅਸੀਂ ਵਾਅਦਾ ਕਰਤਾ ਉਹ ਮਿਲੂਗਾ, ਅਤੇ 33% ਤੋਂ 75% ਤੱਕ ਜਿਹੜਾ ਪਹਿਲਾਂ 5400 ਸੀ ਉਹ ਹੁਣ ਅਸੀਂ ਵਧਾ ਕੇ 25% ਵਧਾ ਕੇ 6750 ਰੁਪਈਏ ਕਰਤਾ, ਅਤੇ ਜਿਹੜਾ ਪਹਿਲਾਂ 26 ਤੋਂ 33 ਹੁੰਦਾ ਸੀ ਉਹਨੂੰ ਅਸੀਂ 20% ਤੋਂ 33 ਕਰਤਾ, ਤਾਂ ਕਿ ਜੇ ਕਿਸੇ ਦਾ ਇੱਕ ਏਕੜ 'ਚੋਂ ਇੱਕ ਬਿੱਘਾ ਵੀ ਫਸਲ ਦਾ ਨੁਕਸਾਨ ਹੋ ਗਿਆ ਤਾਂ ਉਹਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ। ਔਰ ਮੁਆਵਜ਼ਾ ਕਿਵੇਂ ਮਿਲੂਗਾ, ਕਿਹਨੂੰ ਮਿਲੂਗਾ, ਇਹਦੇ ਤਰੀਕੇ ਵੀ ਅਸੀਂ ਪਾਰਦਰਸ਼ੀ ਕਰਨ ਲੱਗੇ ਹਾਂ। ਅਸੀਂ ਪ੍ਰਸ਼ਾਸਨ ਨੂੰ ਹੁਕਮ ਦਿੱਤਾ, ਸਾਰੇ DCs ਨੂੰ ਹੁਕਮ ਦਿੱਤਾ ਕਿ ਜਦੋਂ ਵੀ ਗੁਰਦੌਰੀ ਕਰਨੀ ਹੈ, ਔਰ ਗੁਰਦੌਰੀ ਇੱਕ ਹਫ਼ਤੇ ਦੇ ਵਿੱਚ ਕਰਨੀ ਹੈ, ਸਪੈਸ਼ਲ ਗਿਰਦਾਵਰੀ ਦੇ ਹੁਕਮ ਦਿੱਤੇ ਨੇ, ਉਹ ਗੁਰਦੌਰੀ ਜਿਹੜੀ ਹੈ ਕੋਈ ਪਟਵਾਰੀ ਜਾਂ ਕੋਈ SDM ਜਾਂ ਤਹਿਸੀਲਦਾਰ ਜਾਂ ਕੋਈ ਹੋਰ ਅਫਸਰ ਗੁਰਦੌਰੀ ਕਰਨ ਜਦੋਂ ਜਾਊਗਾ ਉਹ ਕਿਸੇ ਖਾਸ ਬੰਦੇ ਦੇ ਘਰ 'ਚ ਬਹਿ ਕੇ ਗੁਰਦੌਰੀ ਨਹੀਂ ਕਰ ਸਕਦਾ। ਉਹ ਅਨਾਊਂਸਮੈਂਟ ਹੋਊਗੀ ਗੁਰਦੁਆਰਾ ਸਾਹਿਬ 'ਚ, ਸਾਰਾ ਪਿੰਡ ਆਪਣੇ ਆਪਣੇ ਖੇਤ ਦਿਖਾ ਦੇ ਕਿ ਇੱਥੇ ਇੱਥੇ ਨੁਕਸਾਨ ਹੋਇਆ, ਉਹੀ ਲਿਖਿਆ ਜਾਵੇ, ਅਤੇ ਸ਼ਾਮ ਨੂੰ ਜੋ ਜੋ ਗੁਰਦੌਰੀ ਦੇ ਵਿੱਚ ਲਿਖਿਆ ਹੋਇਆ ਉਹ ਸਾਰਾ ਪੜ੍ਹ ਕੇ ਸੁਣਾਇਆ ਜਾਵੇ, ਅਤੇ ਥੱਲੇ ਲੋਕਾਂ ਦੇ ਸਾਈਨ ਕਰਾਏ ਜਾਣ, ਮੋਤਵਾਰ ਲੋਕਾਂ ਦੇ ਉਸ ਪਿੰਡ ਦੇ। ਅਤੇ ਉਸ ਤੋਂ ਕੁਛ ਦਿਨਾਂ ਬਾਅਦ ਅਸੀਂ ਪੈਸੇ ਜਿਹੜੇ ਨੇ ਉਹ ਖਾਤੇ ਦੇ ਵਿੱਚ ਪਾ ਦਾਂਗੇ। ਨੰਬਰ 2 'ਤੇ ਕਈ ਵਾਰੀ ਕੀ ਹੁੰਦਾ ਕਿ ਮੈਂ ਜ਼ਮੀਨ ਠੇਕੇ 'ਤੇ ਲਈ, ਫਸਲਾਂ ਦਾ ਨੁਕਸਾਨ ਹੋ ਗਿਆ, ਗੜੇ ਪੈ ਗਏ ਜਾਂ ਮੀਂਹ ਪੈ ਗਿਆ, ਤਾਂ ਆਮ ਤੌਰ 'ਤੇ ਸਰਕਾਰਾਂ ਜੋ ਜੇ ਫਾਰਮ ਲੈ ਕੇ ਜਾਂ ਜਿਹਦੇ ਨਾਂ 'ਤੇ ਰਜਿਸਟਰੀ ਹੈ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਦਿੱਤੇ ਜਾਂਦੇ। ਪਰ ਅਸੀਂ ਹੁਣ ਇਹ ਤਰੀਕਾ ਬਦਲਣ ਲੱਗੇ ਹਾਂ, ਪਿੰਡਾਂ ਦੇ ਵਿੱਚ ਜਾ ਕੇ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਕਿਹਨੇ ਕਿਹਦੀ ਜ਼ਮੀਨ ਠੇਕੇ 'ਤੇ ਲਈ ਹੈ, ਪੈਸੇ ਮੁਆਵਜ਼ੇ ਦੇ ਉਸੇ ਕਿਸਾਨ ਨੂੰ ਮਿਲਣਗੇ ਜਿਹੜਾ ਉਸ ਵੇਲੇ ਉਸ ਜ਼ਮੀਨ 'ਤੇ ਖੇਤੀ ਕਰ ਰਿਹਾ ਸੀ, ਯਾਨੀ ਕਿ ਕਾਸ਼ਤਕਾਰ ਨੂੰ, ਜੋ ਕਾਸ਼ਤਕਾਰ ਹੈ ਉਸ ਜ਼ਮੀਨ 'ਤੇ ਜਦੋਂ ਨੁਕਸਾਨ ਹੋਇਆ ਜਿਹੜਾ ਖੇਤੀ ਕਰ ਰਿਹਾ ਸੀ ਉਸ ਨੂੰ ਪੈਸੇ ਮਿਲਣਗੇ। ਅਤੇ ਇਹ ਜਿਹੜਾ ਪੈਸੇ ਦੇਣ ਦਾ ਤਰੀਕਾ ਹੈ ਇਹ ਬਿਲਕੁਲ ਪਾਰਦਰਸ਼ੀ ਹੋ ਗਿਆ, ਅਤੇ ਨਾਲ ਨਾਲ ਘਰਾਂ ਦੇ ਨੁਕਸਾਨ ਹੋਏ ਨੇ ਉਹਨਾਂ ਦੇ ਪੈਸੇ ਦੇਵਾਂਗੇ, ਘਰ ਪਾ ਕੇ ਦੇਵਾਂਗੇ, ਅਤੇ ਨਾਲ ਨਾਲ ਦਿਹਾੜੀ ਮਜ਼ਦੂਰ ਜਿਹੜੇ ਨੇ ਉਹਨਾਂ ਦਾ ਵੀ ਨੁਕਸਾਨ ਹੋਇਆ, ਕਿਉਂਕਿ ਜੇ ਮੇਰੇ 10 ਏਕੜ ਕਣਕ ਦੇ ਖਰਾਬ ਹੋ ਗਏ ਮੈਨੂੰ ਗੌਰਮੈਂਟ ਨੇ ਮੁਆਵਜ਼ਾ ਦਿੱਤਾ, ਪਰ ਜੋ 10 ਏਕੜ 'ਤੇ ਜਿਹੜੇ ਮਜ਼ਦੂਰ ਨੇ ਉਹਨਾਂ ਨੇ ਦਿਹਾੜੀ ਕਰਨੀ ਸੀ, ਉਹਨਾਂ ਨੇ ਦਿਹਾੜੀ ਕਰਕੇ ਆਪਣੀ ਕਬੀਲਦਾਰੀ ਚਲਾਉਣੀ ਸੀ, ਉਹ ਵੀ ਤਾਂ ਫਿਰ ਨੁਕਸਾਨ ਹੋ ਗਿਆ ਨਾ। ਸੋ ਅਸੀਂ ਉਹਨਾਂ ਨੂੰ ਵੀ ਇਸ ਨੁਕਸਾਨ ਦੇ ਵਿੱਚ ਜਿਹੜਾ ਉਹ ਗਿਣਾਂਗੇ, ਅਤੇ ਉਹਨਾਂ ਨੂੰ ਵੀ ਜਿਹੜਾ ਇਹਦਾ ਮੁਆਵਜ਼ਾ ਦਿੱਤਾ ਜਾਊਗਾ। ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਹੌਸਲਾ ਰੱਖੋ। ਮੈਨੂੰ ਪਤਾ ਲੱਗਿਆ ਕੱਲ੍ਹ ਇੱਕ ਪਿੰਡ 'ਚੋਂ ਕਿ 4-5 ਘਰ ਇਹੋ ਜਿਹੇ ਨੇ ਪਿੰਡ 'ਚ ਜਿਨ੍ਹਾਂ ਦਾ ਸਾਰਾ ਜਿਹੜਾ ਫਸਲ ਦਾ ਨੁਕਸਾਨ ਹੋ ਗਿਆ 100%, ਅਤੇ ਉਹ 3-4 ਦਿਨਾਂ ਤੋਂ ਕਿਸਾਨ ਜਿਹੜੇ ਨੇ ਉਹ ਘਰੋਂ ਬਾਹਰ ਨਹੀਂ ਨਿਕਲੇ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹੌਸਲਾ ਰੱਖੋ, ਕੁਦਰਤ ਦੀ ਮਾਰ ਹੈ, ਪਰ ਕੋਈ ਗੱਲ ਨਹੀਂ, ਸਰਕਾਰ ਤੁਹਾਡੇ ਨਾਲ ਹੈ। ਅਸੀਂ ਅੰਨਦਾਤੇ ਨੂੰ ਉਦਾਸ, ਅੰਨਦਾਤੇ ਨੂੰ ਅਸੀਂ ਉਹਦੀ ਅੱਖਾਂ 'ਚ ਅੱਥਰੂ ਨਹੀਂ ਦੇਖ ਸਕਦੇ, ਅੰਨਦਾਤਾ ਖੁਸ਼ ਹੋਊਗਾ ਤਾਂ ਦੇਸ਼ ਖੁਸ਼ ਹੋਊਗਾ। ਅਤੇ ਇਹ ਮੁਆਵਜ਼ਾ ਜਿਹੜਾ ਜਿੰਨੀਆਂ ਵੀ ਫਸਲਾਂ ਪੰਜਾਬ ਦੇ ਵਿੱਚ ਇਸ ਬੇਮੌਸਮੀ ਬਰਸਾਤ ਗੜਿਆਂ ਅਤੇ ਹਨੇਰੀਆਂ ਕਰਕੇ ਖਰਾਬ ਹੋਈਆਂ ਨੇ, ਬਾਗ ਵੀ ਖਰਾਬ ਹੋਏ ਨੇ, ਬਾਗਾਂ ਦੇ ਬੂਟੇ ਪਟ ਪਟ ਕੇ ਪਤਾ ਨਹੀਂ ਕਿੰਨੀ ਕਿੰਨੀ ਦੂਰ ਜਾ ਕੇ ਸੁੱਟ ਦਿੱਤੇ ਉਸ ਬਰੋਲੇ ਨੇ, ਫਾਜ਼ਿਲਕਾ ਜ਼ਿਲ੍ਹੇ 'ਚ ਖਾਸ ਤੌਰ 'ਤੇ। ਅਤੇ ਪੱਠੇ ਪਸ਼ੂਆਂ ਦਾ ਜਿਹੜਾ ਪਸ਼ੂਆਂ ਦੇ ਸ਼ੈੱਡ ਪਾਏ ਹੋਏ ਸੀ ਉਹ ਨੁਕਸਾਨੇ ਗਏ ਨੇ, ਸਾਰਾ ਨੁਕਸਾਨ ਜਿਹੜਾ ਸਰਕਾਰ ਚੱਲੂਗੀ, ਕਿਉਂਕਿ ਤੁਹਾਡੇ ਟੈਕਸ ਦਾ ਹੀ ਪੈਸਾ ਹੈ, ਅਸੀਂ ਤੁਹਾਨੂੰ ਹੀ ਵਾਪਸ ਦੇਵਾਂਗੇ। ਔਰ ਇਹ ਪੈਸੇ ਜਿਹੜੇ ਨੇ ਬਹੁਤ ਜਲਦੀ ਮਿਲ ਜਾਣਗੇ, ਕਿਉਂਕਿ ਮੱਲਮ ਉਦੋਂ ਹੀ ਲਾਈ ਦੀ ਹੈ ਜਦੋਂ ਜ਼ਖਮ ਮੱਲਾ ਹੋਵੇ। ਸੋ ਅਸੀਂ ਇਹ ਕੁਦਰਤ ਦੁਆਰਾ ਦਿੱਤੇ ਹੋਏ ਇਸ ਬੇਮੌਸਮੀ ਬਰਸਾਤ ਦੇ ਜ਼ਖਮ 'ਤੇ ਮੱਲਮ ਲਾਵਾਂਗੇ, ਔਰ ਬੜੀ ਜਲਦੀ ਤੁਹਾਡੇ ਜਿਹੜੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਨੇ ਉਹ ਪਹੁੰਚ ਜਾਣਗੇ, ਪਾਰਦਰਸ਼ੀ ਤਰੀਕੇ ਨਾਲ ਪੈਸੇ ਦੇਊਗੀ ਸਰਕਾਰ, ਤਾਂ ਕਿ ਕੋਈ ਵੀ ਕਿਸਾਨ ਜਿਹੜਾ ਇਹ ਨਾ ਮਹਿਸੂਸ ਕਰੇ ਕਿ ਨੁਕਸਾਨ ਮੇਰਾ ਜ਼ਿਆਦਾ ਹੋਇਆ ਸੀ, ਉਹਦਾ ਘੱਟ ਹੋਇਆ ਸੀ, ਉਹਨੂੰ ਜ਼ਿਆਦਾ ਪੈਸੇ ਮਿਲ ਗਏ ਮੈਨੂੰ ਮਿਲੇ ਨਹੀਂ। ਸੋ ਇਹ ਕੰਮ ਹੁਣ ਜਿਹੜਾ ਉਹ ਨਹੀਂ ਚੱਲਣਾ। ਸਾਰੇ DCs ਨੂੰ ਮੈਂ ਹੁਕਮ ਜਾਰੀ ਕਰ ਦਿੱਤੇ ਨੇ ਕਿ ਇੱਕ ਦਿਨ ਪਹਿਲਾਂ ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਕਰਵਾ ਕੇ ਗਿਰਦਾਵਰੀ ਸਾਰੇ ਪਿੰਡ ਦੇ ਲੋਕਾਂ ਦੇ ਸਾਹਮਣੇ ਹੋਣੀ ਚਾਹੀਦੀ ਹੈ, ਅਤੇ ਲੋਕਾਂ ਨੂੰ ਪੜ੍ਹ ਕੇ ਸੁਣਾਓ ਕਿ ਆਹ ਗਿਰਦਾਵਰੀ 'ਚ ਆਹ ਲਿਖਿਆ ਸੀ 9% ਦਾ, ਅਤੇ ਲੋਕਾਂ ਤੋਂ ਸਾਈਨ ਕਰਾਓ ਮੋਤਵਾਰ ਬੰਦਿਆਂ ਤੋਂ, ਅਤੇ ਉਸੇ ਮੁਤਾਬਕ ਅਸੀਂ ਮੁਆਵਜ਼ਾ ਤੁਹਾਨੂੰ ਜਾਰੀ ਕਰ ਦਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਦੱਸਦੇ ਕਿ ਬੇਮੌਸਮੇ ਮੀਂਹ ਦੇ ਕਾਰਨ ਫਸਲਾਂ ਅਤੇ ਲੋਕਾਂ ਦਾ ਘਰਾਂ ਤੋਂ ਲੈ ਕੇ ਪਸ਼ੂਆਂ ਤੱਕ ਦਾ ਵੀ ਕਾਫੀ ਨੁਕਸਾਨ ਹੋਇਆ, ਅਤੇ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ 'ਚ ਕਈ ਥਾਵਾਂ 'ਤੇ ਜਾ ਕੇ ਖੁਦ ਹਾਲਾਤਾਂ ਦਾ ਜਾਇਜ਼ਾ ਲਿਆ ਸੀ।
ਨਾਲ ਹੀ ਉਹਨਾਂ ਕਿਹਾ ਹੈ ਕਿ ਕੋਈ ਵੀ ਪਟਵਾਰੀ ਜਾਂ ਅਧਿਕਾਰੀ ਕਿਸੇ ਖਾਸ ਬੰਦੇ ਦੇ ਘਰ ਬੈਠ ਕੇ ਗਿਰਦਾਵਰੀ ਨਹੀਂ ਕਰੇਗਾ। ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਹੋਵੇਗੀ ਅਤੇ ਫਿਰ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਬਿਊਰੋ ਰਿਪੋਰਟ D5 ਚੈਨਲ ਪੰਜਾਬੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹੋਣਗੇ ਹਰ ਪਹਿਲੂ ਤੇ ਰੋਸ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ, ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਚੰਦਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।